ਹੈਲੋ ਫਰੈਂਡਸ, ਗੁੱਡ ਈਵਨਿੰਗ। ਸ਼ਾਮ ਦਾ ਟਾਈਮ ਹੋ ਚੁੱਕਾ ਹੈ ਜੀ। ਅਸੀਂ ਹੁਣ ਮੈਂ ਦੇਖਿਆ ਕੁਝ ਗਰੋਸਰੀ ਦਾ ਸਮਾਨ ਘੱਟ ਸੀ ਤੇ ਹੁਣ ਸ਼ਾਮ ਟਾਈਮ ਹੈ ਤੇ ਗਰੋਸਰੀ ਲੈ ਕੇ ਆਉਣੇ ਆ। ਫਿਰ ਉਸ ਤੋਂ ਬਾਅਦ ਡਿਨਰ ਦੀ ਤਿਆਰੀ ਕਰਾਂਗੇ। ਨਾਲੇ ਸਬਜ਼ੀ ਦੇਖਦੇ ਆ ਵੀ ਅੱਜ ਕਿਹੜੀ ਮਿਲਦੀ ਹੈ ਬਾਜ਼ਾਰ ਚੋਂ ਤੇ ਉਹ ਵੇਖ ਕੇ ਲੈ ਕੇ ਆਉਣੇ ਆ। ਸਬਜ਼ੀ ਟਮਾਟਰ ਵਗੈਰਾ ਖਤਮ ਸੀ ਤੇ ਲੈ ਕੇ ਆਉਣੇ ਆ, ਫਿਰ ਬਣਾਉਣੇ ਆ ਕੇ ਤੇ ਮਿਲਦੇ ਹੁਣ ਮਾਰਨਿੰਗ ਜਾ ਕੇ। ਦੱਸੋ ਕੀ ਲੈਣਾ? Which one you want? Apple because it's healthy. Apple? Yes. Because it's healthy. Only two? Yes. Okay, I make bread pizza for you. What is in my burger? Jeez, I am pretend. ਜੀ ਅਸੀਂ ਆ ਗਏ ਆ ਘਰ ਹੁਣ ਤੇ ਲੈ ਆਏ ਆ ਜੋ ਵੀ ਸਮਾਨ ਚਾਹੀਦਾ ਸੀਗਾ ਉਹ ਲੈ ਆਏ ਆ ਤੇ ਹੁਣ ਵੇਖਦੇ ਆ ਵੀ ਕੀ ਨੈਕਸਟ ਬਣਾਉਣੇ ਆ ਤੇ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਜੀ, ਅਸੀਂ ਬਣਾਉਣ ਲੱਗੇ ਆ ਬ੍ਰੈਡ ਪੀਜ਼ਾ। ਉਹਦੇ ਲਈ ਅਸੀਂ 2 ਸਲਾਈਸ ਬ੍ਰੈਡ ਦੇ ਲਏ ਆ। ਰੈਗੂਲਰ ਬ੍ਰੈਡ ਹੈ, ਇਹਦੇ 2 ਸਲਾਈਸ ਲਏ ਆ ਮੈਂ। ਤੇ ਵੈਜੀਟੇਬਲ 'ਚ ਮੈਂ ਓਨੀਅਨ ਲਏ ਆ, ਬੈਲ ਪੇਪਰ ਤੇ ਟਮਾਟਰ। ਉਸ ਤੋਂ ਬਾਅਦ ਇਟਾਲੀਅਨ ਸੌਸ ਲਈ ਹੈ, ਪੀਜ਼ਾ ਸੌਸ, ਇੱਕ ਕੈਚਅਪ ਲਈ ਹੈ ਤੇ ਮੋਜ਼ਰੇਲਾ ਚੀਜ਼ ਮੈਂ ਬਲੈਂਡ ਕਰ ਲਿਆ ਹੋਇਆ। ਸਭ ਤੋਂ ਪਹਿਲਾਂ ਆਪਾਂ ਤਵੇ ਤੇ ਬ੍ਰੈਡ ਨੂੰ ਥੋੜਾ ਜਿਹਾ ਲਾਈਟ ਬਰਾਊਨ ਕਰਾਂਗੇ। ਨਾਲ ਹੀ ਮੈਂ ਪੀਜ਼ਾ ਸੀਜ਼ਨਿੰਗ ਲਈ ਹੈ, ਇਹ ਥੋੜੀ ਜਿਹੀ ਉੱਪਰ ਪਾਵਾਂਗੇ ਤੇ ਪੀਜ਼ੇ ਵਰਗਾ ਟੇਸਟ ਆਏਗਾ। ਥੋੜਾ ਜਿਹਾ ਆਪਾਂ ਇਹਦੇ ਉੱਤੇ ਦੇਸੀ ਘੀ ਲਾ ਕੇ ਇਹਨਾਂ ਨੂੰ ਥੋੜਾ ਜਿਹਾ ਲਾਈਟ ਬਰਾਊਨ ਕਰਾਂਗੇ ਬ੍ਰੈਡਸ ਨੂੰ। ਉਸ ਤੋਂ ਬਾਅਦ ਆਪਾਂ ਸਾਰਾ ਉੱਤੇ ਮਟੀਰੀਅਲ ਪਾ ਕੇ ਫਿਰ ਆਪਾਂ ਮਾਈਕ੍ਰੋਵੇਵ ਕਰ ਲਾਂਗੇ 1 ਮਿੰਟ ਜਾਂ ਹਾਫ ਮਿੰਟ ਵਾਸਤੇ।
ਆਪਣੇ ਬ੍ਰੈਡ ਜਿਹੜੇ ਉਹ ਲਾਈਟ ਬਰਾਊਨ ਹੋ ਚੁੱਕੇ ਆ। ਹੁਣ ਆਪਾਂ ਇਹਨਾਂ ਨੂੰ ਉਤਾਰ ਲੈਨੇ ਆ ਤੇ ਇਹਦੇ ਉੱਪਰ ਆਪਾਂ ਸਾਰਾ ਮਟੀਰੀਅਲ ਸੈਪਰੇਟ ਪਾ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਇਟਾਲੀਅਨ ਸੌਸ ਪਾਵਾਂਗੇ। ਥੋੜੀ ਜਿਹੀ ਇਟਾਲੀਅਨ ਸੌਸ ਆਪਾਂ ਉੱਪਰ ਸਪਰੈਡ ਕਰ ਦਿਆਂਗੇ। ਤੇ ਜੇ ਤੁਸੀਂ ਕੈਚਅਪ ਪਾਉਣਾ ਚਾਹੁੰਦੇ ਆ ਤਾਂ ਕੈਚਅਪ ਵੀ ਪਾ ਸਕਦੇ ਆ। ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸੈਪਰੇਟ ਵੀ ਰੱਖ ਸਕਦੇ ਆ। ਉਸ ਤੋਂ ਬਾਅਦ ਆਪਾਂ ਪਾਵਾਂਗੇ ਕਟੀਆਂ ਹੋਈਆਂ ਵੈਜੀਟੇਬਲਸ। ਬੈਲ ਪੇਪਰ ਪਾਵਾਂਗੇ ਸਭ ਤੋਂ ਪਹਿਲਾਂ। ਕੋਈ ਵੀ ਤੁਸੀਂ ਵੈਜੀਟੇਬਲ ਪਾ ਸਕਦੇ ਆ ਆਪਦੇ ਟੇਸਟ ਦੇ ਅਕੋਰਡਿੰਗ। ਜੋ ਵੀ ਤੁਹਾਡੇ ਬੱਚੇ ਨੂੰ ਪਸੰਦ ਹੈ ਉਹ ਤੁਸੀਂ ਪਾ ਸਕਦੇ ਹੋ। ਉਸ ਤੋਂ ਬਾਅਦ ਟੋਮੈਟੋ ਪਾਵਾਂਗੇ। फिर अनियन, उस तो बाद आप पिज़्ज़ा सीजलिंग स्प्रिंकल करांगे ऊपर। उस तो बाद मोज़रेला चीज़ में ब्लेंड किया होया वो आप ऊपर क्रश करके ऊपर पा देंगे। हुण आपां इहनूं 1 ਤੋਂ 2 ਮਿੰਟ ਲਈ ਆਪਾਂ ਮਾਈਕ੍ਰੋਵੇਵ ਕਰ ਲਾਂਗੇ। ਤੇ ਫਿਰ ਆਪਣਾ ਪੀਜ਼ਾ ਬ੍ਰੈਡ ਬਣ ਕੇ ਰੈਡੀ ਹੋ ਗਿਆ। ਬਸ ਇਹਦੇ ਨਾਲ ਆਪਾਂ ਮਾਈਕ੍ਰੋਵੇਵ ਕਰ ਲੈਨੇ ਆ 50 ਸੈਕਿੰਡ ਲਈ। ਤੇ ਉਸ ਦੇ ਨਾਲ ਆਪਣਾ ਜਿਹੜਾ ਚੀਜ਼ ਬਹੁਤ ਚੰਗੀ ਤਰ੍ਹਾਂ ਮੈਲਟ ਹੋ ਜਾਏਗਾ ਤੇ ਵੈਜੀਟੇਬਲਸ ਕੁੱਕ ਹੋ ਜਾਣਗੇ। ਲਓ ਜੀ, ਆਪਣਾ ਪੀਜ਼ਾ ਬ੍ਰੈਡ ਬਣ ਕੇ ਰੈਡੀ ਹੈ। ਹੁਣ ਆਪਾਂ ਇਹਨੂੰ ਥੋੜੀ ਜੀ ਕੈਚਅਪ ਨਾਲ ਡੈਕੋਰੇਟ ਕਰ ਦਿੰਨੇ ਆ ਤਾਂ ਕਿ ਬੱਚਿਆਂ ਨੂੰ ਪਸੰਦ ਆਵੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਵੇਖਣ ਲਈ। ਤੇ ਪਲੀਜ਼ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਕੇ ਜਾਇਓ। ਤੇ ਥੋੜਾ ਜਿਹਾ ਵੀ ਚੰਗਾ ਲੱਗਾ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ। ਥੈਂਕ ਯੂ ਸੋ ਮਚ।